ਹਾਂਜੀ ਸਤਿ ਸ਼੍ਰੀ ਅਕਾਲ ਕਾਪੀ ਟੂ ਆਲ ਵੈਲਕਮ ਟੂ ਅਸ ਵਲੋਗਰ ਆਈ ਐਮ ਯੂਰਨ ਮੋਲ ਸਿੰਘ ਸੋ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ ਹਾਓ ਟੂ ਰੈਂਟ ਆ ਕਾਰ ਇੱਕ ਕਾਰ ਰੈਂਟ ਕਰਨ ਵਾਸਤੇ ਆਸਟ੍ਰੇਲੀਆ ਦੇ ਵਿੱਚ ਆਪਾਂ ਨੂੰ ਕਿਹੜੇ ਕਿਹੜੇ ਡਾਕੂਮੈਂਟਸ ਦੀ ਲੋੜ ਹੈ ਅਤੇ ਕੀ ਰੇਟ ਹੈ ਅਤੇ ਮੈਲਬਨ ਦੇ ਵਿੱਚ ਆਪਾਂ ਕਿਵੇਂ ਕਾਰ ਲੱਭ ਸਕਦੇ ਹਾਂ ਜਾਂ ਪੂਰੇ ਆਸਟ੍ਰੇਲੀਆ ਦੇ ਵਿੱਚ ਆਪਾਂ ਕਿਵੇਂ ਕਾਰ ਫਾਈਂਡ ਕਰ ਸਕਦੇ ਹਾਂ ਉਹ ਸਾਰੇ ਕੁਸ਼ਚਨ ਆਪਾਂ ਤੁਹਾਡੇ ਨਾਲ ਅੱਜ ਕਲੀਅਰ ਕਰਾਂਗੇ ਸੋ ਵੀਡੀਓ ਨੂੰ ਦੇਖਦੇ ਰਹੋ ਪੂਰੀ ਫੁੱਲ ਵਾਚ ਕਰ ਲਿਓ ਅਤੇ ਸਟਾਰਟ ਕਰਦੇ ਹਾਂ ਵੀਡੀਓ ਸੋ ਆਹ ਬਲੈਕ ਕਾਰ ਹੈ ਜਿਹੜੀ ਆਪਾਂ ਇਹ ਰੈਂਟ 'ਤੇ ਲਈ ਹੈ ਪਹਿਲਾਂ ਤੁਹਾਨੂੰ ਕਾਰ ਦਿਖਾ ਦਿੰਦੇ ਹਾਂ ਕੀ ਕੰਡੀਸ਼ਨ ਮਿਲੇਗੀ ਤੁਹਾਨੂੰ ਕਾਰ ਦੀ ਜਦੋਂ ਤੁਸੀਂ ਲਓਗੇ ਆਹ ਕਾਰ ਹੈ 4-ਸੀਟਰ ਕਾਰ ਹੈ ਟੋਇਟਾ ਕਰੋਲਾ ਮਾਡਲ ਸਾਰੇ ਪਾਸੋਂ ਦਿਖਾ ਦਿੰਦੇ ਤੁਹਾਨੂੰ ਚੰਗੀ ਤਰ੍ਹਾਂ ਸਨਰੂਫ ਵੀ ਹੈ ਉਹ ਅਤੇ ਆਹ ਵਿੱਚ ਲਿਖਿਆ ਕਰੋਲਾ ਅਤੇ ਫੀਚਰਸ ਦਿਖਾ ਦਿੱਤੇ ਹਾਂ ਆਪਕੋ ਖੁੱਲ ਜਾ ਸੋ ਥੋੜ੍ਹਾ ਗੰਦ ਪਿਆ ਹੋਇਆ ਧਿਆਨ ਨਾਲ ਆਟੋਮੈਟਿਕ ਕਾਰ ਹੈ ਵਿਦਆਊਟ ਗੇਅਰਸ ਮਤਲਬ ਗੇਅਰ 'ਤੇ ਵੀ ਕਰ ਸਕਦੇ ਹਾਂ ਬਟ ਆਟੋਮੈਟਿਕ ਸਾਰੇ ਇੱਥੇ ਜ਼ਿਆਦਾਤਰ ਆਟੋਮੈਟਿਕ ਕਾਰਾਂ ਚੱਲਦੀਆਂ ਨੇ ਸੋ ਆਹ ਤੁਹਾਡਾ ਇੰਟੀਰੀਅਰ ਜਿੰਨਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਠੀਕ ਹੈ ਜੀ ਹਾਂਜੀ ਸੋ ਸਟਾਰਟ ਕਰਦੇ ਹਾਂ ਆਪਾਂ ਵੀਡੀਓ ਸਭ ਤੋਂ ਪਹਿਲਾਂ ਜਿਹੜੀ ਆਪਣੇ ਮਨ ਦੇ ਵਿੱਚ ਗੱਲ ਆਉਂਦੀ ਕਾਰ ਰੈਂਟ ਕਰਨ ਤੋਂ ਪਹਿਲਾਂ ਕਿ ਆਪਾਂ ਰੈਂਟ ਕਿੱਥੋਂ ਕਰਨੀ ਹੈ ਅਤੇ ਕਿਵੇਂ ਕਰਨੀ ਹੈ ਸੋ ਤੁਸੀਂ ਮਾਰਕੀਟ ਪਲੇਸ 'ਤੇ ਜਾਣਾ ਹੈ ਫੇਸਬੁੱਕ ਮਾਰਕੀਟ ਪਲੇਸ 'ਤੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਆਸਟ੍ਰੇਲੀਆ ਦੇ ਵਿੱਚ ਆਉਣਾ ਤਾਂ ਆਪਣੀ ਲੋਕੇਸ਼ਨ ਚੇਂਜ ਕਰ ਲੈਣੀ ਹੈ ਲੋਕੇਸ਼ਨ ਜਿਹੜੀ ਕਰੰਟ ਲੋਕੇਸ਼ਨ 'ਤੇ ਤੁਸੀਂ ਰਹਿੰਦੇ ਹੋਵੋਗੇ ਉਹੀ ਲੋਕੇਸ਼ਨ 'ਤੇ ਜਾ ਕੇ ਆਪਣੀ ਲੋਕੇਸ਼ਨ ਚੇਂਜ ਕਰ ਲੈਣੀ ਹੈ ਅਤੇ ਉਸ ਤੋਂ ਬਾਅਦ ਮਾਰਕੀਟ ਪਲੇਸ 'ਤੇ ਜਾਣਾ ਹੈ ਸਰਚ ਕਰਨਾ ਹੈ ਕਾਰ ਰੈਂਟਲਸ ਨੀਅਰ ਮੀ ਠੀਕ ਹੈ ਜੀ ਉਸ ਤੋਂ ਬਾਅਦ ਜਿੰਨੀਆਂ ਵੀ ਕਾਰ ਰੈਂਟ ਕਰਨ ਵਾਲੇ ਤੁਹਾਡੇ ਸਭ ਤੋਂ ਨੇੜੇ ਨੇੜੇ ਹੋਣਗੇ ਅਤੇ ਉਹਨਾਂ ਦੀ ਤੁਹਾਡੇ ਕੋਲ ਸਾਰੀ ਥੱਲੇ ਲਿਸਟ ਸ਼ੋ ਹੋ ਜਾਏਗੀ ਅਤੇ ਥੱਲੇ ਪ੍ਰਾਈਜ਼ ਆ ਜਾਣਗੇ ਸਾਰੇ ਠੀਕ ਹੈ ਅਤੇ ਐਵਰੇਜ ਪ੍ਰਾਈਜ਼ ਦੀ ਗੱਲ ਕਰੀਏ ਜੇ ਆਪਾਂ ਤਾਂ ਐਵਰੇਜ ਪ੍ਰਾਈਜ਼ ਆਪਣਾ ਚੱਲਦਾ ਜੀ $130 ਤੋਂ ਲੈ ਕੇ 200 ਤੱਕ ਡਿਪੈਂਡਿੰਗ ਔਨ ਦਾ ਕਾਰ ਕਿ ਆਪਾਂ ਕਿਹੜੀ ਕਾਰ ਲੈ ਰਹੇ ਹਾਂ ਅਤੇ ਜੇ ਆਪਾਂ ਨੋਰਮਲ ਕਾਰ ਜਿਹੜੀ ਮੈਂ ਤੁਹਾਨੂੰ ਦਿਖਾਈਏ ਉਹ ਕਾਰ ਸਾਨੂੰ ਪਈ ਹੈ ਜੀ $140 ਪਰ ਵੀਕ ਇੱਕ ਵੀਕ ਦਾ ਆਪਾਂ ਨੂੰ $140 ਦੇਣਾ ਪੈਂਦਾ ਹੈ ਇੱਕ ਕਾਰ ਦਾ ਜਿਹਦੇ ਵਿੱਚ ਆਪਾਂ ਨੂੰ ਕਾਰ ਦੀ ਇੰਸ਼ੋਰੈਂਸ ਆਪਾਂ ਨੂੰ ਉਹਨਾਂ ਵੱਲੋਂ ਹੀ ਮਿਲਦੀ ਹੈ ਕਾਰ ਆਪਣੀ ਫੁੱਲੀ ਇੰਸ਼ੋਰਡ ਹੁੰਦੀ ਹੈ ਆਪਣੇ ਤੋਂ ਕਾਰ ਥੋੜ੍ਹੀ ਬਹੁਤੀ ਕਿਤੇ ਲੱਗ ਜਾਂਦੀ ਹੈ ਜਾਂ ਜ਼ਿਆਦਾ ਹੀ ਲੱਗ ਜਾਂਦੀ ਤਾਂ ਉਹਦਾ ਆਪਾਂ ਨੂੰ ਐਕਸੈਸ ਭਰਨਾ ਪੈਂਦਾ ਹੈ ਐਕਸੈਸ ਭਰ ਕੇ ਜੋ ਵੀ ਐਕਸੈਸ ਹੁੰਦਾ ਜਿਵੇਂ ਇੱਕ ਵਾਰੀ ਮੇਰੇ ਤੋਂ ਵੀ ਕਾਰ ਲੱਗ ਗਈ ਸੀ ਅਤੇ ਉਹਦੇ ਵਿੱਚ ਮੈਨੂੰ ਘੱਟੋ ਘੱਟ ਪਤਾ ਨਹੀਂ $1300-1400 ਭਰਨਾ ਪਿਆ ਸੀ ਐਕਸੈਸ ਕਾਰ ਦਾ ਅਤੇ ਬਾਕੀ ਜਿੰਨਾ ਵੀ ਖਰਚਾ ਹੋਏਗਾ ਸਾਰਾ ਕੰਪਨੀ ਕਰੇਗੀ ਜਿਹੜੇ ਇੰਸ਼ੋਰੈਂਸ ਦੀ ਜੇ ਤਾਂ ਆਪਣੇ ਤੋਂ ਕਾਰ ਲੱਗ ਜਾਂਦੀ ਜੇ ਇਹ ਉਸ ਸੀਨ ਦੀ ਮੈਂ ਸਿਨੈਰੀਓ ਦੀ ਗੱਲ ਕਰ ਰਿਹਾ ਜੇ ਸਾਡੇ ਤੋਂ ਕਾਰ ਲੱਗ ਜਾਂਦੀ ਹੈ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੀ ਕਿ ਆਪਾਂ ਨੂੰ ਡਾਕੂਮੈਂਟਸ ਕਿਹੜੇ ਚਾਹੀਦੇ ਨੇ ਇੱਕ ਕਾਰ ਰੈਂਟ ਕਰਨ ਵਾਸਤੇ ਆਪਣੇ ਕੋਲ ਲਾਇਸੈਂਸ ਹੋਣਾ ਚਾਹੀਦਾ ਇੰਡੀਅਨ ਜਾਂ ਆਸਟ੍ਰੇਲੀਅਨ ਕੋਈ ਵੀ ਚੱਲ ਜਾਏਗਾ ਉਸ ਤੋਂ ਬਾਅਦ ਆਪਣਾ ਬੌਂਡ ਦੇਣਾ ਪੈਂਦਾ ਹੈ $300 ਜੇ ਆਪਾਂ ਕੋਈ ਛੋਟੀ ਮੋਟੀ ਕਾਰ ਲੈਂਦੇ ਤਾਂ $300 ਬੌਂਡ ਦੇਣਾ ਪੈਂਦਾ ਜੇ ਆਪਾਂ ਕੋਈ ਵੈਨ ਲੈਂਦੇ ਹਾਂ ਤਾਂ ਆਪਾਂ ਨੂੰ $500 ਬੌਂਡ ਦੇਣਾ ਪੈਂਦਾ ਐਕਸੈਸ ਵਾਸਤੇ ਮਤਲਬ ਕਿ ਜੇ ਆਪਾਂ ਕਿਸੇ ਤੋਂ ਕਾਰ ਲਈ ਤਾਂ ਆਪਾਂ ਨੂੰ $500 ਬੌਂਡ ਦਾਂਗੇ ਅਤੇ ਇੱਕ ਹੋਰ ਕੰਡੀਸ਼ਨ ਹੁੰਦੀ ਹੈ ਜੇ ਆਪਾਂ ਕਿਸੇ ਤੋਂ ਕਾਰ ਲੈਂਦੇ ਹਾਂ ਰੈਂਟ 'ਤੇ ਅਤੇ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਆਪਾਂ ਕਿਸੇ ਤੋਂ ਇੱਕ ਵੀਕ ਵਾਸਤੇ ਕਾਰ ਨਹੀਂ ਲੈ ਸਕਦੇ ਜੇ ਕੋਈ ਵੀ ਆਪਾਂ ਨੂੰ ਕਾਰ ਦਿੰਦਾ ਇੰਨੀ ਡਾਕੂਮੈਂਟੇਸ਼ਨ ਕਰਦਾ ਇੰਨਾ ਸਿਰਦਰਦੀ ਕਰਦਾ ਤਾਂ ਘੱਟੋ ਘੱਟ ਆਪਾਂ ਨੂੰ ਮਹੀਨੇ ਵਾਸਤੇ ਕਾਰ ਲੈਣੀ ਪੈਂਦੀ ਹੈ ਇੱਕ ਮਹੀਨੇ ਵਾਸਤੇ ਕਾਰ ਲੈਣੀ ਪੈਂਦੀ ਆਪਾਂ ਨੂੰ ਸਾਰਾ ਕਿਰਾਇਆ ਨਾਲ ਦੀ ਨਾਲ ਭਰਨ ਦੀ ਲੋੜ ਨਹੀਂ ਗੀ ਕਿਰਾਇਆ ਆਪਾਂ ਵੀਕਲੀ ਵੀਕਲੀ ਭਰਨਾ ਬਟ ਆਪਾਂ ਨੂੰ ਇੱਕ ਮੰਥ ਵਾਸਤੇ ਲੈਣੀ ਪੈਂਦੀ ਮਿਨੀਮਮ ਸਾਨੂੰ ਇੱਕ ਮੰਥ ਵਾਸਤੇ ਕਾਰ ਲੈਣੀ ਹੀ ਪਏਗੀ ਅਤੇ ਜੇ ਆਪਾਂ ਇੱਥੇ ਆਉਂਦੇ ਹਾਂ ਤਾਂ ਕਾਰ ਲੈਣ ਦੇ ਆਪਾਂ ਨੂੰ ਰੈਂਟ 'ਤੇ ਇਹ ਫਾਇਦੇ ਨੇ ਕਿ ਆਪਾਂ ਆ ਕੇ ਉਬਰ ਬਣਾ ਸਕਦੇ ਹਾਂ ਇੰਡੀਅਨ ਲਾਇਸੈਂਸ 'ਤੇ ਆਪਾਂ 6 ਮਹੀਨੇ ਉਬਰ ਕਰ ਸਕਦੇ ਹਾਂ ਇੱਥੇ ਉਬਰ ਈਟਸ ਅਤੇ ਉਬਰ ਈਟਸ ਜੇ ਆਪਾਂ ਹੁਣ ਫੁੱਲ ਵਰਕਿੰਗ ਰਾਈਡਸ ਚੱਲ ਰਹੇ ਨੇ ਉਬਰ ਈਟਸ 'ਤੇ ਹੁਣ ਫੁੱਲ ਵਰਕਿੰਗ ਰਾਈਡਸ ਚੱਲ ਰਹੇ ਨੇ ਆਪਾਂ ਜਿੰਨਾ ਮਰਜ਼ੀ ਉਬਰ ਕਰ ਸਕਦੇ ਹਾਂ ਅਤੇ ਉਬਰ ਦੇ ਵਿੱਚ ਬਹੁਤ ਜ਼ਿਆਦਾ ਇਨਕਮ ਇਸ ਟਾਈਮ ਸਭ ਤੋਂ ਜ਼ਿਆਦਾ ਹਾਈਲੀ ਪੇਡ ਮਤਲਬ ਜੋਬ ਇਹੀ ਲਾ ਲਓ ਕਿ ਉਬਰ ਹੀ ਕਰ ਸਕਦੇ ਹਾਂ ਉਬਰ ਈਟਸ ਔਨ ਕਾਰ ਜੇ ਆਪਾਂ ਸਾਈਕਲ 'ਤੇ ਕਰਦੇ ਹਾਂ ਤਾਂ ਅਲੱਗ ਸਿਸਟਮ ਹੈ ਪਰ ਜੇ ਆਪਾਂ ਕਾਰ 'ਤੇ ਕਰਦੇ ਹਾਂ ਤਾਂ ਬਹੁਤ ਵਧੀਆ ਇਨਕਮ ਬਣਦੀ ਹੈ ਇੱਥੇ ਘੱਟੋ ਘੱਟ ਵੀ ਜੇ ਆਪਾਂ ਖਰਚਾ ਕੱਢ ਕੁੱਢ ਕੇ ਵੀ ਆਪਾਂ $200 ਰੋਜ਼ ਦਾ ਬਚ ਜਾਂਦਾ ਹੈ ਉਬਰ ਦੇ ਵਿੱਚ ਜੇ ਆਪਾਂ ਕਰਦੇ ਹਾਂ ਇੰਡੀਅਨ ਲਾਇਸੈਂਸ 'ਤੇ 4-6 ਮੰਥ ਕਾਰ ਰੈਂਟਲ ਦੇ ਇਹ ਫਾਇਦੇ ਨੇ ਅਤੇ ਹੋਰ ਵੀ ਰੈਂਟਲ ਕਾਰ 'ਤੇ ਮੈਨਿਊਲੋਗ ਬਣ ਜਾਂਦਾ ਡੋਰਡੈਸ਼ ਬਣ ਜਾਂਦਾ ਡਿਲੀਵਰੂ ਬਣ ਜਾਂਦਾ 3-4 ਐਪਸ ਹੈਗੀਆਂ ਨੇ ਅਤੇ ਜਿਹੜੀਆਂ ਦੂਸਰੀਆਂ ਐਪਸ ਨੇ ਉਹਨਾਂ 'ਤੇ 6 ਮਹੀਨੇ ਤੋਂ ਵੱਧ ਵੀ ਚੱਲ ਜਾਂਦਾ ਜੇ ਆਪਾਂ ਕਾਰ ਰੈਂਟ 'ਤੇ ਲੈਂਦੇ ਹਾਂ ਤਾਂ ਆਪਾਂ ਇਹ ਜੋਬਸ ਆਉਂਦੇ ਹੀ ਸਟਾਰਟ ਕਰ ਸਕਦੇ ਹਾਂ ਆਪਾਂ ਨੂੰ ਅਕਾਊਂਟ ਬਣਾਉਣ ਲੱਗਿਆਂ ਮੈਨਿਊਲੋਗ ਜਾਂ ਇਸ ਦਿਨਾਂ ਦਾ ਘੱਟੋ ਘੱਟ 1 ਵੀਕ ਦੇ ਵਿੱਚ ਆਪਣਾ ਅਕਾਊਂਟ ਬਣ ਜਾਂਦਾ ਹੈ ਅਤੇ ਹੋਰ ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਜਿਹੜੀਆਂ ਸੁਜੈਸ਼ਨਸ ਦੇਣਾ ਚਾਹੁੰਦਾ ਆਪਣੇ ਵੱਲੋਂ ਕਾਰ ਰੈਂਟ ਕਰਨ ਲੱਗਿਆਂ ਜਦੋਂ ਤੁਸੀਂ ਕਾਰ ਰੈਂਟ ਕਰਨੀ ਸਭ ਤੋਂ ਪਹਿਲਾਂ ਟੈਸਟ ਡਰਾਈਵ ਕਰਕੇ ਦੇਖ ਲਓ ਕਿ ਹਾਂ ਉਹ ਪ੍ਰੋਪਰ ਚੱਲ ਰਹੀ ਕੋਈ ਚੀਜ਼ ਅਤੇ ਜੇ ਕੋਈ ਚੀਜ਼ ਖਰਾਬ ਹੈ ਹੈ ਨਾ ਕੋਈ ਚੀਜ਼ ਨਹੀਂ ਵਰਕ ਕਰ ਰਹੀ ਅਤੇ ਨਾਲ ਦੀ ਨਾਲ
ਓਨਰ ਨੂੰ ਤੁਸੀਂ ਦੱਸ ਸਕਦੇ ਹੋ ਕਿ ਇਹ ਚੀਜ਼ ਨਹੀਂ ਚੱਲ ਰਹੀ, ਵੀ ਕੱਲ ਨੂੰ ਜੇ ਕੋਈ ਗਲਤੀ ਹੋ ਗਈ ਜਾਂ ਇਹ ਟੁੱਟੀ ਹੋਈ ਜਾਂ ਕੋਈ ਚੀਜ਼ ਟੁੱਟੀ ਉਹ ਵੀ ਤੁਸੀਂ ਦੱਸ ਦਿਓ ਉਹਨੂੰ, ਅਤੇ ਉਸ ਤੋਂ ਬਾਅਦ ਉਹਨੂੰ ਇਹ ਆਪਾਂ ਕਲੀਅਰ ਕਰਕੇ ਦੱਸ ਸਕਦੇ ਹਾਂ ਜੀ ਕੱਲ ਬਈ ਮਾਲਕ ਆਪਾਂ ਨੂੰ ਕਹਿਣ ਜੋਗਾ ਨਹੀਂ ਗਾ ਕਿ ਹਾਂ ਤੁਸੀਂ ਇਹ ਚੀਜ਼ ਤੋੜਤੀ ਜਾਂ ਨਹੀਂ। ਜੇ ਕੋਈ ਡੈਮੇਜ ਹੋਇਆ ਕਾਰ ਦੇ ਆਲੇ ਦੁਆਲੇ, ਜੇ ਕੋਈ ਸਕਰੈਚ ਪਿਆ ਤਾਂ ਉਹਨੂੰ ਪਹਿਲੇ ਦੱਸ ਦਿਓ ਕਿ ਹਾਂ ਇਹ ਸਕਰੈਚ ਹੋਣੇ ਪਿਆ ਆ, ਵੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਬਾਅਦ ਦੇ ਵਿੱਚ, ਅਤੇ ਉਹਦਾ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਜਾਂਦਾ। ਜੇ ਆਪਾਂ ਕੱਲ੍ਹ ਆਪਾਂ ਨੂੰ ਕੋਈ ਬਲੇਮ ਨਹੀਂ ਕਰ ਸਕਦਾ ਬਾਅਦ ਵਿੱਚ, ਇਹ ਆਪਣਾ ਮਤਲਬ ਇੱਕ ਇੱਕ ਆਪਾਂ ਸੇਫ ਸਾਈਡ ਲੈ ਕੇ ਚੱਲਦੇ ਹਾਂ ਕਿ ਆਪਾਂ ਨੂੰ ਕੱਲ੍ਹ ਕੋਈ ਪ੍ਰੋਬਲਮ ਨਾ ਹੋਵੇ। ਆਹ ਸੀ ਆਪਣੀ ਕਾਰ ਰੈਂਟਲ ਦੀ ਨੌਲੇਜ, ਜਿਹੜੇ ਜਿਹੜੇ ਕੁਐਸਚਨਸ ਨੇ ਮੇਨ ਮੈਂ ਤੁਹਾਡੇ ਸਾਹਮਣੇ ਸਾਰੇ ਕਲੀਅਰ ਕਰਤੇ ਨੇ, ਅਤੇ ਜੇ ਕੋਈ ਹੋਰ ਵੀ ਕੁਐਸਚਨ ਤੁਹਾਡੇ ਮਨ ਦੇ ਵਿੱਚ ਹੈਗਾ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸ ਦਿਓ, ਅਤੇ ਇੰਸਟਾਗ੍ਰਾਮ ਦਾ ਵੀ ਮੈਂ ਲਿੰਕ ਵਿੱਚ ਦੇ ਦਾਂਗਾ, ਤੁਸੀਂ ਉੱਥੇ ਵੀ ਮੇਰੇ ਤੋਂ ਕੋਈ ਵੀ ਕੁਐਸਚਨ ਪੁੱਛ ਸਕਦੇ ਹੋ, ਕੋਰਸ ਚੇਂਜ ਕਰਨਾ ਜਾਂ ਕੁਛ ਵੀ ਪੁੱਛਣਾ ਉਹ ਸਾਰਾ ਤੁਸੀਂ ਮੈਨੂੰ DM ਕਰ ਸਕਦੇ ਹੋ ਇੰਸਟਾਗ੍ਰਾਮ ਉੱਤੇ, ਅਤੇ ਫੋਲੋ ਵੀ ਕਰ ਲਓ ਜੇ ਤੁਹਾਨੂੰ ਚੰਗਾ ਲੱਗਦਾ ਮੇਰਾ ਚੈਨਲ ਅਤੇ ਇੰਸਟਾਗ੍ਰਾਮ। ਅਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ, ਥੈਂਕ ਯੂ ਸੋ ਮੱਚ, ਬਾਏ ਬਾਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਾਏ।